पंजवा जाको हर रंग लागू इस युग में। कृष्ण भगवान ने अर्जुन नु गीता विच उपदेश दित्ता सी कि अर्जुन जे तहार दी सोझी छड के तू जंग कर तेरा क्षत्रिय धर्म है। पर जिस वक्त साहब संगत जी सारे अपने संबंधी इस वेखे शस्त्र छड के बैठ गया, कहन लगा ये तो मेरा गुरु द्रोणाचार्य जी तो मैं विद्या सीखी है, ये मेरे भरा भाई हम सारे, इन्हों मैं किवें जंग करा। उस वे कृष्ण भगवान ने इन गीता दे विच उपदेश दिता कि भई अपने वर्म चल धर्म विच कायम रहो। गुरु महाराज साहब ने गीता का सारा रहस्य तुक च लिखिया, कर्म करत होवे निकर्म, कर्म करदा होया निष्कामी होना कर, कर्मों के फल की इच्छा ना रख, इस प्रकार का हो के अर्जुन तू जंग कर। अर्जुन ने जो जंग किया सारी कुल नाश होगी। उस वेले पांडवों के ताई कहा गया कि तुसी भी पाप किया है, हिमालय को जाके गलो। इस प्रकार साध संगियों दंड दिता गया अते उन्होंने फिर व्यवस्था दसी है कि जिस वक्त ये सारे योधे सन नरक विच पै गए ते बरलाप कर रहे हैं, उस वेले बरलाप कर रहे हैं कोल भी युधिष्ठिर जो लंघिया, कहन लगे हे भ्राता साडी रक्षा कर, असीं नरक च पए हैं। उस वक्त युधिष्ठिर ने इन्होंने नज़ारा विखाया, नज़ारा वेखन तो साध संगत जी युधिष्ठिर ने कदे कूड़ नहीं सी बोलिया, उहदा भी इक पैर हिमालय पर्वत विच गल गया सी जांदे होए दा। एक बारी कृष्ण जी ने उसके पासों जिस वेले पूछा सी अर्जुन अपने जो दुर्योधन ने कि तू सत वक्ता है, तू दस मेरा बजर वर्गा शरीर किवें होवे, मेरा भीम दे नाल जंग होना है। सुन के जी दृष्टि ने कहा कि तेरी माता ने कदे किसी पुरख को निगाह ते भार के नहीं चक्या, वो तेरा पिता अंधा जान करके उन्हें भी अखा दे पट्टी बन छी है, जे वो भी निगाह पाई तेरी बजर वर्गी दे हो सकती। ये सच युधिष्ठिर ने बोल दिता। सच बोलन तो कृष्ण भगवान ने बड़ी नाराजगी की थी कि दुश्मन में बड़ी मुकद बना पाए उन्होंने जितना जो कवे, फिर चिकरा कर लगे जाके दुश्मन कहते नंगा होके अपनी माता के अगे लंघेगा, अपना कोई पर्दा नहीं करता, फुलों का सेहरा बन के नक् न लंघिया, वो कच्चा थान रह गया सी। धूम सैन ने गुरजा के नाम भनिया सी, क्यों लत्तों तौर पर दुर्योधन को मारिया सी। इस प्रकार के जिक्र उन्होंने योधिया के आने साहब संगत जी, पर सतगुरु महाराज साहब जी ये योधे नहीं कहते हैं, आप जी योधिया का जिक्र करते हो मनाते हैं। तनासरी महला पंजवा जाको हर रंग लागू इस युग में। साहब संगत जी गरीब नु आए अंतरजामी गुरु अर्जुन देव महाराज साहब ने सिखा पूछा कि सतगुरु योधे कौन होंगे है, तो हजूर फरमाते हैं हे भाई जाको हर रंग लागो इस युग में। ये युग जरा जिस सच काल कूर वरते आ, कल कालख बेताल, बीज बीज पग लगे अवके उगवै दाल, जे कहो तो उगवै रुपी रुत होए, नानक पाहे बाहरा कोरे रंग न सोए, पहले च खुंभ चढ़ालिए सरम पा तुम होए, नानक भगती जे रुपए कूड़े रंग न सोए। जिन्हों का चित यह जहा हो गया है, यह जहा समा है जिथे नौ फकीर है पातशाह, मूर्ख पंडित नौ, अंधे का नौ पारखू, एवं करे गुआर, इलत का नौ चौधरी। इस प्रकार इलत करने वाले प्रधान बनाया जाता है, चौधरी बनाया जाता है। इस प्रकार की जिस युग के बड़ी हालत होंगी, इस समय के यह जी जमाने जिस विच हर एक आदमी इलत करने चंगा पसंद कर रहा है, जिस समय के दूसरे दूसरा निंदा करके हर एक पग लाता है, अपने पिता की भी निंदा कर तक जाते हैं, भरा भाई भी अपने पसंद नहीं जिन्हों लोगों में। इस प्रकार का समा जो बड़ा कलज भैड़ा वरत रहा है, यह जो जमाने हजूर कहते हैं जा कहो हर रंग लागू इस युग में। इस युग कलयुग
ਜਿਨ੍ਹਾਂ ਨੂੰ ਹਰੀ ਅਕਾਲ ਪੁਰਖ ਦਾ ਰੰਗ ਪ੍ਰੇਮ ਲੱਗ ਗਿਆ ਹੈ। ਤੂੰ ਕਹੀਅਤ ਹੈ ਸੂਰਾ, ਉਹ ਭਾਈ ਸੂਰਮਾ ਕਹੀਦਾ ਮਹਾਰਾਜ ਕਹਿੰਦੇ, ਮਨ ਜੀਤੇ ਜਗਜੀਤ, ਜਿਸਨੇ ਆਪਣੇ ਮਨ ਤੇ ਫਤਿਹ ਪਾ ਲਈ ਹੈ, ਉਸ ਨੂੰ ਸਾਰੇ ਜਗਤ ਨੂੰ ਜਿੱਤ ਲਿਆ ਹੈ। ਜਿਨ੍ਹਾਂ ਨੂੰ ਪਰਮੇਸ਼ੁਰ ਦਾ ਰੰਗ ਲੱਗੇ ਤੋਂ ਬਿਨਾਂ ਮਨ ਨਹੀਂ ਜਿੱਤਿਆ ਜਾਂਦਾ, ਬੜੇ ਯਤਨ ਕਰਨ ਨਾਲ ਮਨ ਫੇਰ ਵੀ ਆਪੀ ਰਹਿੰਦਾ ਹੈ। ਧੰਨ ਉਹ ਪੁਰਖ ਹੈ ਜਿਨ੍ਹਾਂ ਨੂੰ ਪਰਮੇਸ਼ੁਰ ਦਾ ਰੰਗ ਪ੍ਰੇਮ ਚੜ ਗਿਆ ਹੈ। ਪ੍ਰੇਮ ਸਾਧ ਸੰਗਤ ਜੀ ਐਸਾ ਹੈ ਜਿਨ੍ਹਾਂ ਨੂੰ ਚੜਿਆ ਹੈ। ਗੁਰੂ ਰਾਮਦਾਸ ਸਾਹਿਬ ਫਰਮਾਇਆ ਹੈ, ਕਾਇਆ ਕਾਪਰ ਕੀਰ ਵਾ ਸਾਰੇ ਹੈ ਰੰਗ ਮਲ ਹੈ ਸੁਭਾਗਾ, ਜੇ ਕਾਇਆ ਰੂਪੀ ਵਸਤਰ ਨੂੰ ਚੀਰ ਚੀਰ ਕੇ ਬਹੁਤੇ ਫਾੜੇ ਕਰ ਦੇਵੇ, ਜੇ ਮਤੀ ਦਾਸ ਸਾਹਿਬ ਦੇ ਤਾਂ ਹੀ ਆਰੇ ਨਾਲ ਦੋ ਫਾੜੇ ਚੀਰ ਕੇ ਕੀਤਾ ਗਿਆ ਸੀ, ਜੇ ਮਨੀ ਸਿੰਘ ਸਾਹਿਬ ਦੇ ਅੰਗ ਅੰਗ ਕੱਟੇ ਗਏ ਸਨ ਬੰਦ ਬੰਦ, ਕਿਉਂ ਕੋਈ ਬਾਹਰੇ ਫਾੜ ਫਾੜ ਕੇ ਚੀਰ ਚੀਰ ਕੇ ਜਿਵੇਂ ਦਰਜੀ ਲੀੜੇ ਦੀ ਪੁਸ਼ਾਕ ਵਿਉਂਤਣ ਵੇਲੇ ਕਰ ਦਿੰਦਾ ਕਾਂਤਰਾ ਕਾਂਤਰਾ, ਇਸ ਪ੍ਰਕਾਰ ਦੇ ਇਹਨੂੰ ਕੋਈ ਕਰ ਦੇਵੇ, ਉਹਨਾਂ ਦਾ ਜਿਹੜਾ ਰੰਗ ਹੈ ਸਾਧ ਸੰਗਤ ਜੀ, ਕਾਇਆ ਕਾਪੜ ਚੀਰ ਵੋ ਫਾੜੇ ਕੱਪੜੇ ਵਾਂਗੂ ਚੀਰ ਚੀਰ ਕੇ ਬਹੁਤ ਪਾੜ ਦੇਵੇ ਕਾਇਆ ਨੂੰ, ਫਿਰ ਵੀ ਰੰਗ ਨਾ ਲਏ ਸੁਭਾਗਾ। ਜਿਹਨੂੰ ਸ੍ਰੇਸ਼ਟ ਵਾਲੇ ਭਾਗਣ ਵਾਲਿਆਂ ਨੂੰ ਮਾਰੋ ਦਾ ਰੰਗ ਲੱਗਾ ਹੈ ਉਹ ਲਹਿੰਦਾ ਨਹੀਂ। ਭਾਈ ਮਤੀ ਮਨੀ ਸਿੰਘ ਜੀ ਦੀ ਜਿਸ ਵੇਲੇ ਤਿੰਨ ਤਿੰਨ ਟੋਟੇ ਕੀਤੇ ਪਹਿਲਾਂ ਉਂਗਲਾਂ ਦੇ, ਫਿਰ ਸਾਰੇ ਸਰੀਰ ਨੂੰ ਸ਼ਹੀਦ ਕਰ ਦਿੱਤਾ। ਉਸ ਵੇਲੇ ਟੋਟੇ ਪਾਈ ਜਾਂਦੇ ਹਨ ਜਿਹੜੇ ਜਲਾਦ ਹਨ ਟੋਕਰੇ ਵਿੱਚ, ਆਪਦੇ ਸਾਰੇ ਸਰੀਰ ਦੇ ਅੰਦਰ ਜੋ ਸੁਖਮਨੀ ਸਾਹਿਬ ਦਾ ਪਾਠ ਹੁੰਦਾ। ਅੱਠ ਅੱਠ ਬੜੀਆਂ ਪੂਰੀਆਂ ਹੋ ਗਈਆਂ ਸਨ ਜਦੋਂ ਸ਼ਹੀਦ ਬਲਾਸ਼ ਲਿਖਿਆ ਹੋਇਆ ਹੈ, ਅਤੇ ਜਦੋਂ ਭਾਈ ਮਨੀ ਸਿੰਘ ਸਾਹਿਬ ਦਾ ਸੀਸ ਉਤਾਰਿਆ ਗਿਆ, ਜ਼ਕਰੀਆ ਖਾਨ ਸੂਬੇ ਨੇ ਆ ਕੇ ਜੋ ਤੱਕਿਆ ਹੈਰਾਨ ਹੋ ਗਿਆ, ਕਹਿੰਦੇ ਇੰਨਾ ਇਹ ਸਿੱਖ ਦੇ ਚਿਹਰੇ ਦਾ ਜਲਾਲ ਸੀ, ਮੈਂ ਜਾਣਦਾ ਰਿਹਾ ਕਰ ਦਿੰਦਾ, ਇਹਦੇ ਬਚਨ ਕਰ ਦਿੰਦੇ, ਅਤੇ ਉਸ ਵੇਲੇ ਇਹ ਸਾਰੀ ਮੇਰੀ ਬਲੈਤ ਨੂੰ ਲਾਹੌਰ ਜੀ ਨੂੰ ਖਤਮ ਕਰ ਸਕਦੇ ਸੀ, ਪਰ ਇਹਨਾਂ ਨੂੰ ਕੋਈ ਸ਼ਰਾਬ ਨਹੀਂ ਦਿੱਤਾ, ਸਾਰਿਆਂ ਵਿੱਚ ਪਰਮੇਸ਼ੁਰ ਦੀ ਜੋਤ ਵੇਖ ਕੇ ਆਪਣੇ ਰੰਗ 'ਚ ਰੱਤੇ ਰਹੇ। ਹੁਣ ਕਿਵੇਂ ਇਹਨਾਂ ਦੇ ਟੋਟਿਆਂ 'ਚ ਸੁਖਮਨੀ ਸਾਹਿਬ ਦਾ ਪਾਠ ਹੋ ਰਿਹਾ, ਇਹ ਹੈ ਹਰੀ ਦਾ ਰੰਗ ਲੱਗਣ ਦਾ। ਜੇ ਕੋਈ ਕਾਇਆ ਨੂੰ ਕੱਪੜੇ ਨੂੰ ਚੀਰ ਚੀਰ ਕੇ ਫਾੜੇ ਵੀ ਬਣਾ ਦੇਵੇ, ਕੋਈ ਮਤੀ ਦਾ ਆਪਦੇ ਜਿਵੇਂ ਆ ਰਹੇ ਨਾ ਦੋ ਫਾੜੇ ਹੋ ਗਏ ਸੀ, ਫਿਰ ਵੀ ਸ੍ਰੀ ਜਪ ਸਾਹਿਬ ਦਾ ਪਾਠ ਜਿੰਨਾ ਚਿਰ ਪੂਰਾ ਨਹੀਂ ਹੋਇਆ, ਉਹਨਾਂ ਚਿਰ ਪੰਜ ਪ੍ਰਮਾਣ ਦੀ ਪੌੜੀ ਤੱਕ ਦੋ ਚੀਰ ਕੇ ਭਾਈ ਸਾਹਿਬ ਹੋ ਗਏ ਸਨ, ਚੇਤੀ ਛੁੱਟੀ ਨਾਲ ਤੱਕ ਦੋਹਾਂ ਫਾੜਿਆਂ 'ਚੋਂ ਜਪ ਸਾਹਿਬ ਦਾ ਪਾਠ ਹੁੰਦਾ ਰਿਹਾ। ਇਹ ਹੈ ਪਰਮੇਸ਼ੁਰ ਦਾ ਰੰਗ ਜਿਹਨਾਂ ਨੂੰ ਲੱਗ ਗਿਆ ਸਾਧ ਸੰਗਤ ਜੀ, ਉਹਨਾਂ ਨੂੰ ਦੇਹ ਦੀ ਕਿਸੇ ਪ੍ਰਕਾਰ ਦੀ ਪਰਵਾਹ ਨਹੀਂ ਰਹਿੰਦੀ। ਦੇਹ ਨੂੰ ਕੋਈ ਆਦਰ ਕਰੀ ਜਾਏ, ਨਾਦਰੀ ਕਰੀ ਜਾਏ, ਚੀਰੀ ਜਾਵੇ, ਸ਼ਹੀਦ ਕਰੀ ਜਾਵੇ, ਫਿਰ ਵੀ ਵਾਹਿਗੁਰੂ ਦਾ ਰੰਗ ਉਹਨਾਂ ਦੇ ਉਸੇ ਤਰ੍ਹਾਂ ਚੜਿਆ ਰਹਿੰਦਾ ਹੈ। ਹਰ ਵਕਤ ਉਹ ਮਹਾਰਾਜ ਦੇ ਰੰਗ ਵਿੱਚ ਰੰਗੇ ਰਹਿੰਦੇ ਹੈ। ਇਸ ਪ੍ਰਕਾਰ ਦਾ ਰੰਗ ਜਿਹਨਾਂ ਸਰੀਰ ਨਾਲ ਤਲਕ ਨਹੀਂ ਰਿਹਾ, ਸਰੀਰ ਤੋਂ ਸੁਤੰਤਰ ਹੋ ਗਏ ਹੈ, ਇਸੇ ਪ੍ਰਕਾਰ ਇੱਕ ਮਹਾਂਪੁਰਖ ਤਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਦਾ ਜ਼ਿਕਰ ਕੀਤਾ, ਜਿਸ ਪ੍ਰਕਾਰ ਸ਼ਸਤਰ ਸਿੱਖਣ ਕਾਟਦਾਰਿਓ ਮਨ ਤੀਨੋ ਰੋਸ, ਕਾਜਵਾਂ ਕੋ ਲੇ ਸਵਾਰੋ ਤਿਲਨੋ ਦੀਨੋ ਦੋਸ। ਇੱਕ ਸ਼ਾਹੂਕਾਰ ਸੀ, ਉਹਦਾ ਲੜਕਾ ਚੰਗਾ ਲਾਇਕ ਸੀ, ਮਹਾਤਮਾ ਦਿਵ ਦ੍ਰਿਸ਼ਟੀ ਵਾਲੇ ਚੰਗੇ ਕਮਾਈ ਵਾਲੇ, 100 ਸਾਲ ਦੀ ਉਮਰ ਸੀ ਜਿਨ੍ਹਾਂ ਦੀ, ਉਹਨਾਂ ਦੇ ਕੋਲ ਸ਼ਾਹੂਕਾਰ ਦਰਸ਼ਨ ਕਰਨ ਆਇਆ। ਉਹਦੇ ਲੜਕੇ ਦੇ ਮਾਸਟਰ ਨੂੰ ਵੇਖ ਕੇ ਸੰਤਾਂ ਨੇ ਕਿਹਾ, ਭਾਈ ਇਹਨੂੰ ਸਾਡਾ ਚਿੱਤ ਕਰ ਲਿਆ ਬ੍ਰਹਮ ਵਿੱਦਿਆ ਦੇ ਦੀਏ, ਤੂੰ ਇਸ ਨੂੰ ਸਾਨੂੰ ਅਰਪ ਦੇ, ਕੋਈ ਵਿੱਦਿਆ ਇਸ ਨੂੰ ਪੜ੍ਹਾ ਦੀਏ। ਸ਼ਾਹੂਕਾਰ ਨੇ ਪ੍ਰੇਮ ਨਾਲ ਸੰਤਾਂ ਨੂੰ ਆਪਣਾ ਬੱਚਾ ਅਰਪਤਾ। ਜਦੋਂ ਕੋਈ ਸਾਲ ਪੜ੍ਹਦੇ ਨੂੰ ਤਕੜਾ ਹੋ ਗਿਆ, ਉਹ ਚੰਗੀ ਸੋਹਣੀ ਵਿੱਦਿਆ ਪੜ੍ਹ ਗਿਆ, ਉਸ ਵੇਲੇ ਗੁਆਂਢੀ ਨੇ ਚੁਗਲੀ ਕੀਤੀ, ਕਹਿਣ ਲੱਗੇ ਵੀ ਇਹ ਤੇਰਾ ਮੁੰਡਾ ਤਾਂ ਸਾਧ ਹੋਜੂ, ਤੇਰੇ ਕੰਮ ਦਾ ਸ਼ਾਹੂਕਾਰਾ ਰਹਿਣਾ ਨਹੀਂ, ਫਿਰ ਕੀ ਉਪਾਅ ਕੀਤਾ ਜਾਵੇ। ਕਹਿੰਦੇ ਉਪਾਅ ਨੂੰ ਕਰ, ਇਹਨੂੰ ਸੰਤ ਨੂੰ ਦੱਸ ਕਹੋ ਵੀ ਮਹਾਰਾ ਮੈਨੂੰ ਲਾਲ ਇੱਕ ਲਿਆ ਦਿਓ, ਅਤੇ ਤਾਂ ਮੈਂ ਬੱਚੇ ਨੂੰ ਪੜ੍ਹਾਵਾਂਗਾ ਤੁਹਾਡੇ ਕੋਲ। ਉਹ ਬੱਚੇ ਨੂੰ ਸਿਖਾ ਕੇ ਸੰਤਾਂ ਨੂੰ ਕਿਹਾ ਵੀ ਲਾਲ ਮੰਗ ਜਾਵੇ ਇਹਦਾ ਪਿਤਾ। ਸੰਤਾਂ ਨੇ ਕਿਹਾ ਤੁਸੀਂ ਤੁਹਾਡੀ ਪਰਾ ਲਾਭ ਹੋਊ ਤਾਂ ਮਿਲ ਜਾਏਗਾ। ਸਮੁੰਦਰ ਦੇ ਕਿਨਾਰੇ ਬੈਠੇ ਸਿਮਰਨ ਕਰ ਰਹੇ ਸੀ, ਉੱਥੋਂ ਮੱਧੀ ਇੱਕ ਲਾਲਾਂ ਦੀ ਭਰੀ ਹੋਈ ਮਿਲਦੀ। ਉਸ ਬੱਚੇ ਨੂੰ ਕਹਿਣ ਲੱਗੇ, ਲੈ ਭਾਈ ਤੂੰ ਇੱਕ ਲਾਲ ਮੰਗਦਾ ਸੀ ਕਰਤਾਰ, ਤੁਹਾਨੂੰ ਮੱਧੀ ਲਾਲਾਂ ਦੀ ਬੇਨਤੀ ਹੈ, ਲੈ ਜਾ ਕਰ। ਜਦੋਂ ਲੜਕਾ ਲਿਆ ਘਰ ਵਿੱਚ, ਸ਼ਾਹੂਕਾਰ ਨੂੰ ਚੁਗਲ ਨੇ ਗੁਆਂਢੀ ਨੇ ਕਿਹਾ, ਲੈ ਹੁਣ ਤਾਂ ਬੱਚਾ ਤੇਰਾ ਮੁੱਲ ਖਰੀਦ ਲਿਆ, ਹੁਣ ਨਹੀਂ ਉਹਨੂੰ ਤੈਨੂੰ ਆਉਣ ਦੇਣਾ, ਤੂੰ ਖੁਸ਼ੀ ਝਾਕ ਰੱਖੋ ਉਸਦੀ।
ਇਹ ਲਾਈ ਲੱਗ ਸੀ ਸ਼ਾਹੂਕਾਰ ਕਹਿਣ ਲੱਗਾ ਫਿਰ ਮੈਂ ਕਿਵੇਂ ਕਰਾਂ ਕਿ ਇਹਨੂੰ ਸਾਧ ਨੂੰ ਨੀਂਦੇ ਦੇ ਬਹਾਨੇ ਬੁਲਾ ਕੇ ਘਰ ਵਿੱਚ ਕਤਲ ਕਰਦੇ ਹੋਰ ਕੀ ਕਰਨਾ। ਇਹ ਸੁਣ ਕੇ ਸਾਧ ਸੰਗਤ ਜੀ ਸ਼ਾਹੂਕਾਰ ਨੂੰ ਉਸੇ ਤਰ੍ਹਾਂ ਕੀਤਾ, ਰੋਟੀ ਖਾਣ ਦੇ ਬਹਾਨੇ ਸਾਧ ਨੂੰ ਬੁਲਾ ਕੇ ਮਹਾਤਮਾ ਨੂੰ ਜਲਾਦਾਂ ਨੂੰ ਬੁਲਾ ਛੱਡਿਆ, ਉਹਨੇ ਟੋਟੇ ਟੋਟੇ ਕਰ ਦਿੱਤੇ, ਟੋਟੇ ਕਰਕੇ ਕਸਾਈ ਨੂੰ ਮਾਸ ਵੇਚਣ ਵਾਸਤੇ ਦੇ ਦਿੱਤਾ। ਉਹ ਕਸਾਈ ਮਾਸ ਵਿੱਚ ਰਲਾ ਕੇ ਬੱਕਰਿਆਂ ਦੇ ਵੇਚਦਾ ਰਿਹਾ। ਇੱਕ ਸ਼ਾਮ ਦਾ ਵਕਤ ਹੋਇਆ, ਇੱਕ ਸਿਪਾਹੀ ਫਿਰੋਜ਼ ਉਹ ਇਹਦੀ ਦੁਕਾਨ ਤੋਂ ਮਾਸ ਲਿਜਾਇਆ ਕਰਦਾ। ਉਹ ਕਹਿਣ ਲੱਗਾ ਵੀ ਮਾਸ ਹੈ ਕੁਝ ਕੁ ਨਹੀਂ? ਕਹਿੰਦਾ ਵੀ ਪਾਈਆ ਕੁ ਮਾਸ ਹੈ। ਉਸ ਵੇਲੇ ਆਵਾਜ਼ ਆਈ ਮਾਸ ਤੋਂ, ਕਹਿੰਦੇ ਸੰਤ ਪਾਈ ਪਾਈਆ ਨਹੀਂ ਹੁੰਦੇ ਸ਼ੇਰ ਹੁੰਦੇ ਆ। ਇਹ ਲਫ਼ਜ਼ ਜਦੋਂ ਕਿਹਾ ਉਸ ਵੇਲੇ ਕਹਿਣ ਲੱਗਾ ਵੀ ਤੂੰ ਬੋਲਣ ਵਾਲਾ ਕੌਣ ਹੈ? ਜਿਉਂਦਾ ਹੋ ਸਕਦਾ? ਕਹਿੰਦੇ ਮੇਰਾ ਕੀ ਵਿਗੜਿਆ ਹੈ, ਮੇਰੇ ਚਾਦਰ ਪਾ ਕੇ ਮਹਾਰਾਜ ਦਾ ਨਾਮ ਉਚਾਰਨ ਕਰੋ, ਮੈਂ ਜਿਉਂਦਾ ਹੋਇਆ। ਉਸ ਵੇਲੇ ਉਸ ਮਾਸ ਦੇ ਉੱਤੇ ਸਿਪਾਹੀ ਨੇ ਹੋਰ ਕੁਤਵਾਲ ਵਗੈਰਾ ਲਿਆਂਦੇ, ਮਾਸ ਦੇ ਉੱਤੇ ਚਾਦਰ ਪਾ ਕੇ ਸਭ ਸੰਗਤ ਜੀ ਜਦੋਂ ਵਾਹਿਗੁਰੂ ਦਾ ਨਾਮ ਉਚਾਰਿਆ ਉਹ ਜਿਉਂਦਾ ਹੋ ਗਿਆ। ਜਿਉਂਦਾ ਹੋ ਕੇ ਇਸੇ ਤਰ੍ਹਾਂ ਬੈਠ ਗਿਆ। ਫਿਰ ਉਸ ਵੇਲੇ ਹਾਕਮਾਂ ਨੂੰ ਪੁੱਛਿਆ ਕਿ ਕੀ ਦੰਡ ਦੇਣਾ ਚਾਹੀਦਾ ਸ਼ਾਹੂਕਾਰ ਨੂੰ ਜਿਹਨੇ ਤੁਹਾਨੂੰ ਕਤਲ ਕਰਾਇਆ? ਮਹਾਤਮਾ ਨੂੰ ਕਿਹਾ ਇਉਂ ਕਰੋ, ਫਿਰ ਜੇ ਨਾਮ ਦੰਦ ਦੇਣਾ ਚਾਹੁੰਦੇ ਹੋ ਤਾਂ ਇੱਕ ਪਿੰਡ ਮਖਸੀਸ ਕਰ ਦੇ, ਅਤੇ ਵੀ ਭੁੱਖ ਮਿਲ ਜਾਵੇ। ਸੁਣ ਕੇ ਉਹ ਕਹਿਣ ਲੱਗੇ ਤੁਸੀਂ ਸੰਤ ਜੀ ਇਹਨੂੰ ਬਖਸ਼ੀਸ ਕਰਨ ਲੱਗੇ, ਉਹ ਤੁਹਾਨੂੰ ਕਤਲ ਕੀਤਾ? ਕਹਿੰਦੇ ਮੈਨੂੰ ਤਾਂ ਭਾਈ ਇਹੋ ਹੀ ਦੰਦ ਦਿਸਦਾ ਹੈ ਕਿ ਜੰਮਦੇ ਦੰਦ ਤੋਂ ਬਚ ਜਾਣ, ਸੁਰਸੰਗੀ ਬਣ ਜਾਣ। ਉਸ ਵਕਤ ਸਾਹਿਬ ਸੰਗਤ ਜੀ ਉਹ ਹਜ਼ੂਰ ਨੂੰ ਵਚਨ ਕੀਤੇ ਆ, ਸ਼ਸਤਰ ਤੀਖਣ ਕਾਟ ਡਾਇਓ, ਤੀਖਣ ਸ਼ਸਤਰਾਂ ਨਾਲ ਕੱਟ ਕੇ ਸਿਰ ਦਿੱਤਾ ਸੀ ਅਤੇ ਮਨ ਨਾ ਤੀਨੋ ਰੋਕ, ਮਨ ਤੂੰ ਮਹਾਤਮਾ ਨੂੰ ਗੁੱਸਾ ਨਹੀਂ ਕੀਤਾ, ਕਾਜੋ ਆ ਕੋ ਲੇ ਸਵਾਰਿਓ, ਬਲਕਿ ਇੱਕ ਪਿੰਡਾ ਨਾਮ ਦਵਾ ਦਿੱਤਾ। ਕਾਜ ਇਸ ਪ੍ਰਕਾਰ ਕਾਜੋ ਆ ਕੋ ਲੇ ਸਵਾਰੇ, ਤਿੰਨੋ ਦਿਨੋ ਦੋ ਰੱਤੇ ਜਿਹਨਾਂ ਵੀ ਦੋਸ਼ ਨਹੀਂ ਦਿੱਤਾ। ਇਹ ਹੈ ਮਹਾਤਮਾ ਦੀ ਸੁਣ ਸੰਤਨਾ ਕੀ ਰੀਤ, ਮੇਰੇ ਮਨ ਸੁਣ ਸੰਤਨਾ ਕੀ ਰੀਤ। ਇਸ ਪ੍ਰਕਾਰ ਦੇ ਵਾਹਿਗੁਰੂ ਦੇ ਪਿਆਰੇ ਹੁੰਦੇ ਹਨ, ਸੋ ਜਿਹਨਾਂ ਨੂੰ ਇਹ ਵਾਹਿਗੁਰੂ ਦਾ ਰੰਗ ਲੱਗਾ ਹੋਇਆ ਹੈ, ਇਹ ਪੂਰਾ ਰੰਗ ਚੜਿਆ ਹੋਇਆ ਹੈ। ਹਜ਼ੂਰ ਫਰਮਾਉਂਦੇ ਹਨ, ਜਾ ਕਉ ਰੰਗ ਹਰ ਰੰਗ ਲਾਗੂ ਇਸ ਯੁੱਗ ਮੈਂ, ਹਰੀ ਦਾ ਰੰਗ ਪ੍ਰੇਮ ਲੱਗਿਆ ਸਮੇਂ ਦੇ ਯੁੱਗ ਦੇ ਵਿੱਚ। ਹੋ ਕਹੀਅਤ ਹੈ ਸੂਰਾ, ਉਹ ਭਾਈ ਸੂਰ ਨੇ ਬਹਾਦਰ ਕਹੀ ਦੇ ਹੈ। ਜਿਸ ਪ੍ਰਕਾਰ ਸਾਹਿਬ ਸੰਗਤ ਜੀ ਜਿਸ ਵੇਲੇ ਸ੍ਰੀ ਚਮਕੌਰ ਸਾਹਿਬ ਦੇ ਵਿੱਚ 32 ਸਿੰਘ ਸ਼ਹੀਦ ਹੋ ਗਏ, ਉਸ ਵੇਲੇ ਸਾਹਿਬ ਅਜੀਤ ਸਿੰਘ ਜੀ ਨੇ ਗੁਰੂ ਸਾਹਿਬ ਦੇ ਵੱਡੇ ਸਾਹਿਬਜ਼ਾਦਿਆਂ ਨੇ ਜਿਨ੍ਹਾਂ ਦੀ 16ਵੇਂ ਸਾਲ ਵਿੱਚ ਉਮਰ ਸੀ, ਬੇਨਤੀ ਕੀਤੀ ਸਤਿਗੁਰੂ ਪਿਤਾ ਜੀ ਆਪ ਜੀ ਨੂੰ ਅੰਮ੍ਰਿਤ ਬਾਣੀ 'ਚ ਲਿਖਿਆ ਹੋਇਆ ਹੈ ਕਿ ਸੂਰਾ ਸੋ ਪਹਿਚਾਨੀ ਦੇ ਲੜੇ ਜੀਵ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਮੂ ਨਾ ਛਾਡੇ ਖੇਤ। ਹੁਣ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਅਨੁਸਾਰ ਮਾਰਾ ਮੈਨੂੰ ਆਗਿਆ ਦਿਓ, ਮੈਂ ਜੰਗ ਵਿੱਚ ਜਾ ਕੇ ਸ਼ਹੀਦੀ ਪਾਵਾਂ। ਸਤਿਗੁਰੂ ਸਾਹਿਬ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਤੂੰ ਭਾਈ ਆਪਣੀ ਮਾਤਾ ਦੀ ਕੁੱਖ ਨੂੰ ਸਫਲੀ ਕੀਤਾ, ਸਾਡਾ ਪੁੱਤਰ ਬਣ ਕੇ ਚਾਹੀਦਾ ਤੈਨੂੰ ਐਵੇਂ ਹੈ, ਜੰਗ ਕਰਨਾ ਚਾਹੀਦਾ। ਹੁਕਮ ਮੰਨ ਕੇ ਮਹਾਰਾਜ ਸਾਹਿਬ ਦਾ ਪ੍ਰਕੰਮਿਆ ਕਰਕੇ ਅਰਦਾਸ ਕਰਕੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ। ਜੰਗ ਵਿੱਚ ਆ ਕੇ ਬਾਬਾ ਅਜੀਤ ਸਿੰਘ ਸਾਹਿਬ ਨੇ ਐਸਾ ਜੰਗ ਕੀਤਾ ਸਿੰਘ ਚਮਕੌਰ ਸਾਹਿਬ ਵਿੱਚ ਜਿੱਥੇ 10 ਲੱਖ ਬਾਹਰੋਂ ਫੌਜ ਆ ਗਈ ਸੀ, 9 ਲੱਖ ਸਾਹਿਬ ਨਿਹਾਲ ਸਿੰਘ ਜੀ 11 ਸਾਲ ਦੀ ਬੜੀ ਛੋਟੀ ਉਮਰ ਸੀ, ਆਪ ਜੀ ਨੇ ਜੰਗ ਮੈਦਾਨ ਵਿੱਚ ਆ ਕੇ ਸਾਹਿਬ ਸੰਗਤ ਜੀ ਐਸਾ ਜੰਗ ਕੀਤਾ, ਸਵਾ ਪੈਰ ਜੰਗ ਕਰਕੇ ਗੁਰੂ ਮਹਾਰਾਜ ਸਾਹਿਬ ਦੇ ਹੁਕਮ ਅਨੁਸਾਰ ਦੇਖਦਿਆਂ ਹੋਇਆਂ ਸਾਹਿਬ ਅਜਿਹਾਰ ਸਿੰਘ ਜੀ ਵੀ ਸ਼ਹੀਦ ਹੋ ਗਏ। ਇਸ ਪ੍ਰਕਾਰ ਦੀ ਕੁਰਬਾਨੀ ਕੀਤੀ ਗੁਰੂ ਸਾਹਿਬ ਦੇ ਸੁਪੁੱਤਰਾਂ ਨੇ। ਭਾਈ ਹਿੰਮਤ ਸਿੰਘ ਜੀ ਨੂੰ ਇਕੱਲੇ ਵੀ ਸਾਰੀਆਂ ਫੌਜਾਂ ਦਾ ਮੁਕਾਬਲਾ ਕੀਤਾ 5 ਪਿਆਰਿਆਂ 'ਚੋਂ, ਭਾਈ ਮੋਹਕਮ ਸਿੰਘ ਅਤੇ ਭਾਈ ਸਾਹਿਬ ਸਿੰਘ ਜੀ ਇਹ ਦੋਵੇਂ ਪਿਆਰੇ ਜਾ ਕੇ ਜੰਗ ਵਿੱਚ ਮੈਦਾਨ ਵਿੱਚ ਕੁਰਬਾਨੀ ਕੀਤੀ ਸੀ। ਭਾਈ ਆਲਮ ਸਿੰਘ ਜੀ ਦੇ ਗੁਰੂ ਸਾਹਿਬ ਦੇ ਨਾਲ ਪਿਆਰ ਕਰਨ ਵਾਲੇ ਹਰ ਵਕਤ, ਜਿਹਨਾਂ ਦੇ ਨਾਲ ਬਲਾਸ ਕਰਿਆ ਕਰਦੇ ਸਤਿਗੁਰੂ ਜੀ, ਅਤੇ ਭਾਈ ਬਚਿੱਤਰ ਸਿੰਘ ਵਰਗੇ ਜਿਹੜੇ ਜੀ ਨੂੰ ਹਾਥੀ ਦਾ ਮੂੰਹ ਮੋੜਿਆ ਸੀ, ਇਹੋ ਜਿਹੇ 40 ਸਿੰਘਾਂ ਅਨੁਸਾਰ ਸੰਗਤ ਸ਼ਹੀਦੀਆਂ ਪਾਈਆਂ ਅਤੇ ਮੁਕਾਬਲਾ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਾਹਮਣੇ ਮੈਦਾਨ ਜੰਗ ਦੇ ਵਿੱਚ ਸ਼ਹੀਦੀਆਂ ਪਾਈਆਂ। ਸਤਿਗੁਰੂ ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਕਿਸੇ ਪ੍ਰੇਮੀ ਨੂੰ ਪੁੱਛਿਆ ਕਿ ਮਹਾਰਾਜ ਨੂੰ ਸਿੱਖਾਂ ਨੂੰ ਤੁਸੀਂ ਕੁਰਬਾਨ ਕਿਉਂ ਕਰਤਾ?
ਮਹਾਰਾਜ ਕਹਿਣ ਲੱਗੇ ਸਾਡੇ ਵਿਛੋੜੇ ਜਿਉਂਦੇ ਨਹੀਂ ਸੀ ਰਹਿ ਸਕਦੇ, ਇਹ ਬਹਾਦਰੀ ਨਾਲ ਸ਼ਹੀਦ ਹੋ ਕੇ ਸਾਡੇ ਸਰੂਪ ਵਿੱਚ ਮਿਲ ਚੁੱਕੇ ਹਨ। ਉਸ ਵਕਤ ਸਾਹਿਬ ਸਿੰਘ ਜੀ ਗੁਰੂ ਸਾਹਿਬ ਨੇ ਅਰਦਾਸ ਕੀਤੀ, ਇਹ ਸੱਚੇ ਪਾਤਸ਼ਾਹ ਜਿਸ ਕੀ ਵਸਤ ਸਾਹਮਣੇ ਰੱਖ ਹੈ, ਪ੍ਰਭ ਦੀ ਆਗਿਆ ਮਾਨੇ ਮਾਥੇ, ਔਰ ਉਸਤੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਰਾ ਦਿਆਲ। ਇਹ ਹੈ ਸੂਰਮਤਾਈ, ਜਿਹੜਾ ਧਰਮ ਦੀ ਰੱਖਿਆ ਵਾਸਤੇ ਰੱਖਿਆ ਜਿੰਦਾ ਵਾਰਨੀਆਂ ਆਪਣੀਆਂ, ਇਹ ਵੀ ਸੂਰਮਤਾ ਹੈ। ਜੋ ਸਾਹਿਬਜ਼ਾਦਿਆਂ ਕਰਕੇ ਵਿਖਾਈ, ਜੋ ਲੱਖਾਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ ਮੁਲਕ ਦੀ ਰੱਖਿਆ ਵਾਸਤੇ, ਸ਼ਹੀਦੀਆਂ ਪ੍ਰਾਪਤ ਕੀਤੀਆਂ, 8 ਮਹੀਨੇ ਭੁੱਖੇ ਰਹਿ ਕੇ ਫਿਰ ਵੀ ਸਾਹਿਬ ਸਿੰਘ ਦੀ ਕੁਰਬਾਨੀ ਕੀਤੀ, ਇਸ ਪ੍ਰਕਾਰ ਸਿੰਘਾਂ ਦੀਆਂ ਕੁਰਬਾਨੀਆਂ ਵੀ ਸੂਰਮਤਾ ਹੈ। ਕਹਿੰਦੀ ਬਾਬਤ ਪਹਿਲੇ ਪਾਤਸ਼ਾਹ ਲਿਖਿਆ, ਮਰਨ ਮਨਸਾ ਸੂਰਿਆਂ ਹੱਕ ਹੈ, ਜੋ ਹੋਏ ਮਰੇ ਪ੍ਰਵਾਣੋ। ਸੂਰੇ ਸੇਈ ਦਰਗਾਹ ਆਖੀ ਹੈ, ਅੱਗੇ ਆਖੀ ਹੈ ਦਰਗਾਹ ਪਾਵਾ ਸਾਚੀ ਮਾਣੋ। ਇਸ ਪ੍ਰਕਾਰ ਦੇ ਬਹਾਦਰ ਹਨ ਜੋ ਧਰਮ ਦੇ ਵਾਸਤੇ ਰੱਖਿਆ ਕਰਨ ਵਾਸਤੇ ਆਪਣੀਆਂ ਕੁਰਬਾਨੀਆਂ ਦਿੰਦੇ ਹੈ। ਇਹੋ ਜਿਹੇ ਸੂਰਮੇ ਵੀ ਚਾਹੀਦੇ ਹੈ, ਜਿਹਨੂੰ ਪਰਮੇਸ਼ਰ ਦਾ ਰੰਗ ਲੱਗ ਗਿਆ ਹੈ, ਉਹ ਵੀ ਸਾਹਿਬ ਸਿੰਘ ਜੀ ਸੂਰਮਾ ਇਹ ਯੁੱਗ ਦੇ ਵਿੱਚ ਕਿਹਾ ਜਾਂਦਾ ਹੈ। ਬਾਕੀ ਡਾਕੂ ਅਤੇ ਚੋਰ ਅਤੇ ਲੁਟੇਰੇ ਹਨ, ਕੋਈ ਸੂਰਮੇ ਨਹੀਂ ਕਹੇ ਜਾ ਸਕਦੇ। ਸੂ ਕਹੀਅਤ ਹੈ ਸੂਰਾ, ਉਹ ਸੂਰਮਾ ਕਹੀਦਾ ਹੈ। ਸੂਰਮਾ ਉਹ ਹੁੰਦਾ ਜਿਹੜਾ ਆਪਣੇ ਮੁਕਾਬਲੇ ਦੇ ਨਾਲ ਮੁਕਾਬਲਾ ਕਰੇ ਬਰਾਬਰ ਦੇ ਨਾਲ। ਇਸੇ ਪ੍ਰਕਾਰ ਜਿਹੜੇ ਸਾਹਿਬ ਸਿੰਘ ਜੀ ਸੰਕਲਪ ਵਿਕਲਪ ਹੈ, ਇਹਨਾਂ ਦਾ ਮੁਕਾਬਲਾ ਜਿਹੜਾ ਕਰੇ ਉਹ ਵਿਵੇਕ ਨਾਲ ਸੂਰਮਾ ਹੈ। ਅਤੇ ਜਿਹੜਾ ਸਰੀਰ ਨੂੰ ਕੁਸੰਗਤ ਵੱਲੋਂ ਬਚਾ ਕੇ ਰੱਖੇ, ਉਹ 100 ਆਦਮੀ ਨਾਲ ਜੰਗ ਕਰਨ ਵਰਗਾ ਸੂਰਮਾ ਹੈ। ਜਿਹੜਾ ਮਨ ਦੇ ਅੰਦਰੋਂ ਵਿਸ਼ਿਆਂ ਦੇ ਰੋਕਣਾ ਕਰੇ, 10 ਇੰਦਰੀਆਂ ਦੇ ਵਿਸ਼ਿਆਂ ਨੂੰ ਰੋਕੇ, ਉਹ ਮਹਾਂਰਥੀ 10,000 ਸੂਰਮੇ ਦੇ ਮੁਕਾਬਲਾ ਕਰਨ ਵਾਲਾ ਹੈ। ਜਿਹੜਾ ਮਨ ਦੇ ਸਾਰਿਆਂ ਫੁਰਨੀਆਂ ਨੂੰ ਰੋਕ ਲਵੇ, ਉਹ ਆਪਣਾ ਸੀ ਯੋਧੇ ਦੀ ਨਿਆਈ ਹੈ ਸਾਹਿਬ ਸੰਗਤ ਜੀ। ਕਿਉਂ ਜਿਹੜਾ ਪਰਮੇਸ਼ਰ ਦਾ ਨਾਮ ਹਰ ਵਕਤ ਸੁਣਦਾ ਰਹੇ, ਜੇਤਾ ਸੁਣਨਾ ਤੇਤਾ ਨਾਮ, ਉਹ ਸਰਵਨ ਕਰਨ ਵਾਲਾ ਰਥੀ ਸੂਰਮਾ ਹੈ। ਜਿਹੜਾ ਪਰਮੇਸ਼ਰ ਦੇ ਨਾਮ ਦਾ ਮੰਨਣ ਕਰਦਾ ਰਹੇ, ਉਹ ਮਹਾਂਰਥੀ ਸੂਰਮਾ ਹੈ। ਜਿਹੜਾ ਹਰ ਵਕਤ ਮਨ ਦੀਆਂ ਵਾਸ਼ਨਾ ਰੋਕੇ, ਸੁਜਾਤੀ ਵਿਰਤੀ ਦਾ ਪ੍ਰਵਾਹ ਪਾ ਕੇ ਵਿਜਾਤੀ ਵਿਰਤੀ ਦਾ ਸੰਸਕਾਰ ਕਰੇ, ਕਾਮ ਕ੍ਰੋਧ ਨੂੰ ਰੋਕ ਲਵੇ ਅਤੇ ਗਿਆਨ ਆਦਿਕ ਗੁਣਾਂ ਨੂੰ ਧਾਰਨ ਕਰ ਲਵੇ, ਉਹ ਸਾਹਿਬ ਸਿੰਘ ਜੀ ਨੂੰ ਅਧਿਆਪਨ ਕਰਨ ਵਾਲਾ, ਪੰਚਾਂ ਕਾ ਗੁਰੇ ਧਿਆਨ ਜਿਹਨਾਂ ਦਾ ਲੱਗਾ ਹੋਇਆ, ਉਹ ਸਾਹਿਬ ਸਿੰਘ ਜੀ ਸੂਰਮੇ ਹਨ। ਇਸ ਪ੍ਰਕਾਰ ਮਨ ਨੂੰ ਜਿੱਤਿਆ ਜਿਹਨਾਂ ਨੇ, ਵਾਹਿਗੁਰੂ ਦਾ ਰੰਗ ਜਿਹਨਾਂ ਨੂੰ ਲੱਗਾ ਹੋਇਆ ਸਮਾਂ ਜਮਾਨੇ ਵਿੱਚ, ਉਹ ਪਿਆਰੇ ਸੂਰਮੇ ਬਹਾਦਰ ਕਹੀਦੇ ਹਨ। ਆਤਮ ਜਿਹੜਾ ਸਗਲ ਵਸ ਤਾਕ ਹੈ, ਜਿਹੜਾ ਭਾਈ ਆਤਮ ਨਾਮ ਮਨ ਨੂੰ ਇੱਥੇ ਆਤਮਾ ਨਾਮ ਨਿਆਇਕਾਂ ਨੂੰ ਮਨ ਦਾ ਮੰਨਿਆ ਹੈ, ਆਤਮਾ ਚਾਰ ਵਾਕੀਆਂ ਦੇਹ ਨੂੰ ਮੰਨਿਆ ਹੈ, ਅਤੇ ਇਸੇ ਪ੍ਰਕਾਰ ਵਿਦਾਂਤੀਆਂ ਨੇ ਆਤਮਾ ਬ੍ਰਹਮ ਰੂਪ ਨੂੰ ਮੰਨਿਆ ਹੈ। ਆਤਮਾ ਵਾਸਦੇਵਾ ਜੇ ਕੋ ਜਾਣਿਆ ਧਿਓ, ਨਾਨਕ ਤਾਂ ਕਾ ਦਾਸ ਸੋਈ ਨਿਰੰਜਨ ਦਿਓ। ਇੱਥੇ ਆਤਮ ਮਨ ਦਾ ਵਾਚਕ ਹੈ। ਹਜ਼ੂਰ ਕਹਿੰਦੇ ਆਤਮ ਜਿਹਨੇ ਸਗਲ ਵਸ ਤਾਕ ਹੈ, ਜਿਹੜਾ ਮਨ ਨੂੰ ਜਿੱਤ ਲਵੇ ਉਹਦੇ ਸਾਰੇ ਵਿਸ਼ੇ ਵਸ ਹੋ ਜਾਂਦੇ ਹੈ, ਸਾਰੇ ਵਿਕਾਰ ਵਸ ਹੋ ਜਾਂਦੇ ਹੈ, ਸਾਰੇ ਇੰਦਰੀਏ ਵਸ ਹੋ ਜਾਂਦੇ ਹੈ। ਮਨ ਜਿੱਤਣ ਵਾਲੇ ਨੂੰ ਸਾਰੇ ਜਗਤ ਦੀ ਵੀ ਜਿੱਤ ਪਾ ਲੈਂਦਾ। ਜਿਹਦਾ ਮਨ ਦਾ ਸੰਕਲਪ ਰੁਕਣ ਲੱਗ ਜੇ, ਸਾਰੇ ਉਹਨਾਂ ਦੇ ਵਸ ਆ ਜਾਂਦੇ ਹੈ। ਜਿਹਦੇ ਵੱਲ ਨਿਗਾਹ ਕਰਨ ਉਹਨਾਂ ਦੇ ਚਿੱਤ ਨੂੰ ਇਕਾਗਰ ਕਰ ਦਿੰਦੇ ਹੈ, ਜਿਸ ਵੱਲ ਉਹ ਉਪਦੇਸ਼ ਦੇਣ ਬਚਨ ਕਰਨ ਉਹਨਾਂ ਦੇ ਮਨ ਇਕਾਗਰ ਹੋ ਜਾਂਦੇ ਹੈ, ਜਿਸ ਨੂੰ ਆਪਣਾ ਹੱਥ ਲਾ ਦੇਣ ਉਹਨਾਂ ਦੇ ਮਨ ਨੂੰ ਵਸ ਕਰ ਦਿੰਦੇ ਹੈ। ਇਸ ਪ੍ਰਕਾਰ ਆਤਮ ਮਨ ਦੇ ਜਿੱਤਣੇ ਕਰਕੇ ਸਾਰੇ ਇੰਦਰੀਏ, ਸਾਰੇ ਵਿਸ਼ੇ ਅਤੇ ਸਾਰੇ ਸੁਭਾਅ, ਸਾਰੀਆਂ ਵਾਸ਼ਨਾ ਸਭ ਉਹਨਾਂ ਦੇ ਵਸ ਆ ਜਾਂਦੀਆਂ। ਕੋਈ ਆਕੀ ਨਹੀਂ ਰਹਿੰਦਾ ਅੰਦਰ ਔਗੁਣ, ਸਾਰੇ ਔਗੁਣ ਉਹਨੇ ਮਿਲ ਜਾਂਦੇ ਹਨ, ਸਾਰੇ ਗੁਣ ਉਹਨੂੰ ਮਿਲਾ ਕੇ ਅੰਦਰ ਵਸ ਜਾਂਦੇ ਹਨ। ਜਾ ਕਾ ਸਤਿਗੁਰ ਪੂਰਾ, ਇਹ ਦਾਤ ਉਹਨਾਂ ਨੂੰ ਪ੍ਰਾਪਤ ਹੁੰਦੀ ਸਾਧ ਸੰਗਤ ਜਿਹਨਾਂ ਦੇ ਸਤਿਗੁਰੂ ਪੂਰਨ ਹਨ। ਪੂਰਨ ਸਤਿਗੁਰੂ ਤਾਂ ਆਪਾਂ ਨੂੰ ਨਿਸ਼ਚਾ ਕਿ 10 ਪਾਤਸ਼ਾਹ ਨੇ ਸਾਡੇ ਪੂਰਨ ਗੁਰੂ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਗੁਰੂ ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹਿ ਸੇਵਕ ਜਨ ਮਨ, ਪ੍ਰਤਾਪ ਗੁਰੂ ਨਿਸਤਾਰੇ, ਪੂਰਨ ਸਤਿਗੁਰੂ ਦੇ ਹੁੰਦਿਆਂ ਹੋਇਆਂ ਕਬੀਰ ਜੀ ਨੇ ਕਿਹਾ, ਕਬੀਰ ਸਤਿਗੁਰ ਸੱਚਾ ਕਿਆ ਕਰੇ, ਜੋ ਸਿੱਖਾਂ ਮੈਂ ਚੂਕ, ਸਮਝੇ ਏਕ ਨਾ ਲਾਗੂ ਜੋ ਬਾਸ ਵਜਾਈਏ ਚੂਕ। ਕਹਿੰਦੇ ਸੱਚੇ ਸਤਿਗੁਰੂ ਕੀ ਕਰਨ, ਜਦੋਂ ਸਾਹਿਬ ਸਿੰਘ ਸਿੱਖਾਂ ਵਿੱਚ ਚੂਕ ਪਈ ਹੋਈ ਹੈ, ਭੁੱਲ ਪਈ ਹੋਈ ਹੈ, ਤੋ
जिस प्रकार बांस की फूक मारी है तो दूए पासे निकल जाती है, एक शब्द को कन्ना ना सुनीगा दूए कंथा में निकल जाता है। जदों धारण शक्ति भी साढ़े अंदर है तो सतगुरु सच्चे पातशाह का उपदेश किवें काट करेगा। जो साढ़े च भुल है असं धारण करना ही नहीं, पला झाड़ के ही तुर जाना है, ग्रहण करना ही नहीं, तो सतगुरों के उपदेश को दिल च खा ही नहीं देना, यह साढ़े च भुल पई हुई है। तो सतगुरु साहब तो साढ़े गुरु सच्चे है, गुरु महाराज साहब सच्चे पातशाह अपने उपकार के नाल सानू बख्शन वाले है। मेरा वाहिगुरु गोविंदा हर हर नाम औखड़ मुख देवा काटा जम की संधा, दवाई दे के जवान साहेब तेर मेर दिंदे है, होमे मेर दिंदे हैं, क्यों पूर्व सतगुरु के जिन्हों का भरोसा आ गया है कि सब हजूर हाजिर है नाजिर सिरू प्रथंदा गुरसूरा, जिन्होंने यह निश्चय कि हर वक्त मेरे अंग संग हैं, कदे मन गलती नहीं करता, जदों मन संकल्प उठाता उदों जानता कि सब सुनदा सब वेखदा, क्यों मुकर पाया जाए, क्यों पूर्ण सतगुरु नु जिन्होंने अंग संग समझिया उन्हों का मन जितया जाता है, तो सारे जो औगुण है सारे गुण उन्होंने पास आवाज औगुण मिल जाते हैं। जाता सतगुर पूरा उन्होंने पूर्ण सतगुरु सच्चे पातशाह अपनी कृपा दृष्टि के नाल रोगों को बुझ करके सच्चे पातशाह होमे नु मेट करके सुख बख्शते हैं, कृपा दृष्टि करते हैं। जिमें भाई जोगा सिंह जदों लावा लैन वास्ते गया है पिछौर विच, उस वेले साहब संगत जी ये गुरु साहब का हुक्मनामा सिखन दिता तो लावा छड के आ गया। उस वक्त रस्ते च हंकार हो गया, कहन लगा जोगा सिंह तेरे वर्गा केड़ा सिख होना है जिहड़ा लावा छड के आ जाए। इस मान के हंकार के दीन ये चिटके वकार पैदा कर दिता, जो हंकार हों उदो मारिया जाता है आदमी, हंकार होने करके जो हुशियारपुर आया यदा चित वकारी हो गया, बेसवा के नाच देखन च भुल गया। जदों बेसवा गाव जा के अपने मकान पर गई उदों उत्थे जा रहा, जिस वेले जा रहा साहब सच्चे पातशाह गरीब नू आज जी की बात लिखा प्रेमियों ने, गुरु की जो लोड़ होवे गुरु की अजिहा होवे जैसे दशमेश माता गुजरी के लाल जी, वार परिवार चाह बच्चों कुहाए देवे देश कौम वास्ते कुरबान बाल बाल जी, अमृत का सोमा होवे तपदिया नू ठार देवे, संतां दा सहाई ते प्यारियां दा ढाली ढाल जी, सारी आप पहरा देवे आप चौंकी लाल होके पाप अंग विचों लवे सिख नू नकार जी। सतगुरु सच्चे पातशाह ने उस वेले सिख नू बचाउण वास्ते पहरेदार बन के पहरा दिता, जो दो तीन वारी गया माड़ा पहरे ते खड़े वेख के, जो तीजी वार अमृत वेले गया कहन लगे सिख दा तेरा रूप दिसदा तू गुरु साहब दे कोले रहण वाला लगदा है, सिख बन के की करना है, फिर शर्म मनी करते शर्म मन के उतों तुर पिया। इस प्रकार गुरु साहब अग च पैन तो रक्षा की है। इधर जब श्री आनंदपुर साहब में आए भाई जोगा सिंह, उस वेले गुरु महाराज साहब दीवान च बैठे हस पे कहते आ बे जोगा सिंह बड़ी सिखी नवाई है तैं। उस वेले शर्म का मारिया जोगा सिंह सिर ना चके, महाराज कहते कोई नहीं आ जा सानू रक्षा भी तेरी करनी थी, बेसवा के बूहे तो साडा पहरा दवाना सी, सुन के फिर शर्म मनी, सारे दीवान च अपनी करतूत दसी, गुरु साहब तो माफी ली। इस प्रकार साहब संगत जी पूर्ण गुरु नू लाज भी पै जाती, वह भी आपके जान के रख लेंदा है पाप अग भी अग दे विचों पाप विचों बचाव नू भी समर्थ है गुरु साहब, ऐसे बली है सतगुरु उन्हों का मन वस आ जाता है, सारे उन्होंने ताकत रुदियाँ सिद्धियां सब वस आ जाए, जिन्होंने निश्चय किया कि मेरे गुरु गोबिंद सिंह साहब पूर्ण हैं, भरोसा है कि हर वक्त अंग संग हैं। ठाकुर गाइए आत्म रंग, ये भाई ठाकुर स्वामी अकाल पुरख नू गाउणा करिए आत्म मन दे रंग प्रेम नाल, लोक दिखावे नाल ना गाइए, जब मन दे रंग नाल प्रेम नाल गावांगे उदों महाराज साहब जी जिवें जय दे भगत दे पासों गोविंद गीत जन नाच सुनिया करदे ऐ महाराज तां तू धुन मोहे गोपाला, और सिख की धुनी में वेख के प्रवेश भी मोहित हो जाता है।
तो अंतर्यामी आप ओदा कीर्तन सुन लग जांदा बैठ के सच्चे पातशाह कोई ना कोई स्वरूप धार के ओ सिख दे जदों सुर दे नाल टका नाल बाणी नूं उचारण करदा आप अंतर्यामी सच्चे पातशाह भगत संग प्रो गोष्ट कर च पर हरक सोग नहीं जनमन मर च हरक सोग तो रहत सिख नूं कर दिंदे आ जमन मर तो रहत कर दिंदे आ क्यों भाई वाहिगुरु नूं मन दे प्रेम नाल गाउणा करिए जदों वी गाइए सरणी पावन नाम ध्यावन सच्चे पातशाह दी शरण अपने आप नूं पाउणा करिए किवें मन दा रंग चढ़ू कहिंदे हर वक्त महाराज हाजिर नाजिर जाण के मन दी मत छड के महाराज साहिब दी शरण अपने आप नूं पाइए शरण पैंदा नहीं जी मन कहिंदे नाम ध्यावन ਮਾਰੋ ਦੇ ਨਾਮ ਨੂੰ ਧਿਆਉਣਾ ਕਰੀਏ ਸਹਿਜ ਸਮਾਗਨ ਸੰਗ ਫਿਰ ਭਾਈ ਉਹ ਹਰ ਵਕਤ ਸੰਗ ਹੀ ਹੈ ਪਰਮੇਸ਼ੁਰ ਕਿਤੇ ਉਹਦੇ 'ਚ ਸਮਾ ਜਾਓਗੇ ਨਾਮ 'ਚ ਲਿਵ ਲੱਗ ਗਈ ਜਦੋਂ ਉਦੋਂ ਧਰਮ ਦੇ ਤੜਵੇ ਪਾੜ ਕੇ ਸੱਚੇ ਪਾਤਸ਼ਾਹ ਆਦਿਕ ਸੁੱਤੇ ਹੀ ਮੇਲ ਲੈਣਗੇ ਭੇਟ ਕਰ ਲੈਣਗੇ ਜਿਉਂ ਜਲ ਨੂੰ ਜਲਾਕ ਤਨ ਤਿਉਂ ਜੋਤੀ ਸੰਗ ਜੋਤ ਸਮਾਨਾ ਰਹਾਉ ਜਨ ਕੇ ਚਰਨ ਵਸ ਹੈ ਮੇਰਾ ਹੀ ਸੰਗਤ ਨਾਲ ਇੰਨਾ ਪਿਆਰ ਹੋਣਾ ਚਾਹੀਦਾ ਹਜ਼ੂਰ ਕਹਿੰਦੇ ਹਨ ਫਿਰ ਮਹਾਰਾਜ ਜਿਹੜੇ ਤੇਰੇ ਜਨ ਹੈ ਜਿਹਨਾਂ ਸਾਸ ਗਰਾਸ ਭੁੱਲਦਾ ਨਹੀਂ ਉਹਨਾਂ ਦੇ ਚਰਨ ਸਾਡੇ ਹਿਰਦੇ 'ਚ ਹਰ ਵਕਤ ਵਸਣ ਸੰਗ ਪੁਨੀਤਾ ਦੇਹੀ ਅਤੇ ਮਹਾਰਾਜ ਉਹਨਾਂ ਦੀ ਦੇਹ ਕਰਕੇ ਸੰਗਤ ਸਾਨੂੰ ਪ੍ਰਾਪਤ ਹੋਵੇ ਇਹ ਦੇਹ ਸਾਡੀ ਉਹਨਾਂ ਦੀ ਸੰਗਤ ਕਰਕੇ ਉੱਠਣ ਬੈਠਣ ਜਨ ਕੇ ਸੰਗਾ ਸੋ ਇਹ ਦੇਹ ਪਵਿੱਤਰ ਹੋ ਜਾਵੇ ਜਿਸ ਕਰਕੇ ਔਗਣੋਂ ਤੋਂ ਬਚ ਜਾਵੇ ਜਨ ਕੀ ਧੂਰ ਦੇਹੋ ਕਿਰਪਾ ਨਿਰਧਰ ਸਮੁੰਦਰ ਪਰਮੇਸ਼ਰ ਆਪਦੇ ਜਿਹੜੇ ਜਨ ਪਿਆਰੇ ਹੈ ਉਹਨਾਂ ਦੀ ਚਰਨ ਧੂੜ ਸਾਨੂੰ ਬਖਸ਼ੋ ਕਿਰਪਾ ਕਰੋ ਐਸੀ ਸਰਵਾ ਸਾਡੇ ਅੰਦਰ ਹੋਵੇ ਨਾਨਕ ਕਹਿ ਸੁਖ ਇਹੀ ਅਸੀਂ ਮਾਰਾ ਇਹੋ ਸੁਖ ਮੰਨਿਆ ਨਾਨਕ ਦਾਸ ਹੈ ਸੁਖ ਮੰਗਾ ਮੋਕੋ ਕਰ ਸੰਤਨ ਕੀ ਧੂੜ ਸਾਲ ਸੰਗਤ ਦੀ ਧੂੜ ਕਰਕੇ ਸੁਖ ਹੈ ਇੱਕ ਵਾਰੀ ਸੰਗਤ ਕੀਰਤਨ ਕਰਦੀ ਚਲੀ ਜਾ ਰਹੀ ਸੀ ਕੋਈ ਆਦਮੀ ਥਾਂ 'ਤੇ ਪਿਆ ਸੀ ਘਰਦਿਆਂ ਨੂੰ ਬਾਹਰ ਕੱਢ ਕੇ ਉਹਨੂੰ ਗੁਜ਼ਰ ਜਾਣਾ ਬਾਹਰ ਹੀ ਪਾ ਦਿੱਤਾ ਵਿਹੜੇ ਵਿੱਚ ਅਤੇ ਉਸ ਵੇਲੇ ਸੰਗਤ ਦੇ ਕੀਰਤਨ ਦੀ ਧੁਨੀ ਉਹਦੇ ਆਵਾਜ਼ ਕੰਨਾਂ 'ਚ ਪਈ ਅੰਤ ਦੇ ਸਵਾਸ ਸੀ ਕਿ ਧੂੜ ਉੱਡ ਕਰਕੇ ਉਹਦੇ ਉੱਤੇ ਪਈ ਜਿਸ ਵਕਤ ਧੂੜ ਪਈ ਅਤੇ ਉਹਦਾ ਸਰੀਰ ਛੁੱਟ ਗਿਆ ਉਸ ਵੇਲੇ ਦੇ ਕਰਮਾਂ ਦੇ ਅਨੁਸਾਰ ਜੰਮ ਪਕੜ ਕੇ ਲਗਾਏ ਪ੍ਰਲੋਕ 'ਚ ਜੋ ਲਗਾਏ ਸਾਧ ਸੰਗਤ ਜੀ ਧੰਨ ਰਾਜਨ ਕਹਿਣ ਕੋਈ ਚੰਗਾ ਕੰਮ ਨਹੀਂ ਕੀਤਾ ਇਸ ਨੂੰ ਨਰਕ ਵਿੱਚ ਪਾ ਦਿਓ ਨਰਕ 'ਚ ਲਗਾਏ ਨਰਕਾਂ ਦੇ ਜੀਵ ਸਾਰੇ ਠੰਡੇ ਹੋ ਗਏ ਸ਼ਾਂਤ ਹੋ ਗਈ ਸਾਰਿਆਂ ਦੇ ਵਰਤ ਦੀ ਉਸ ਵੇਲੇ ਹਰਜਾ ਭਈ ਖਰੂਰੇ ਮਹਾਰਾਜ ਦੇ ਜਾਪ ਦੇ ਫਾਇਦਾ ਠੰਡ ਪ੍ਰਾਪਤ ਹੋ ਗਈ ਜਿਸ ਵੇਲੇ ਸ਼ਾਂਤੀ ਪ੍ਰਾਪਤ ਹੋਈ ਧਰਮਰਾਜ ਨੂੰ ਕਿਹਾ ਜਾਉ ਤੰਗ ਜੀ ਕੌਣ ਇਹ ਆਦਮੀ ਭੇਜਿਆ ਜਿਹਨਾਂ ਨਰਕ ਵੀ ਠੰਡੇ ਹੋ ਗਏ ਹੈ ਸਾਰੇ ਜੀਵ ਜੰਤ ਬਦਲਾਵ ਕਰਨੋਂ ਹਟ ਗਏ ਧਰਮਰਾਜ ਨੂੰ ਫਿਰ ਮੰਗਵਾਇਆ ਮੰਗਵਾ ਕੇ ਵੇਖਿਆ ਅਸਾਬ ਕੀਤਾ ਕੋਈ ਚੰਗਾ ਕੰਮ ਨਹੀਂ ਕੀਤਾ ਫਿਰ ਨਰਕ 'ਚ ਪਾਇਆ ਫਿਰ ਠੰਡ ਹੋ ਗਈ ਫਿਰ ਅਖੀਰਲੀ ਸਾਹਾਂ ਨੂੰ ਵੇਖਿਆ ਓਹੋ ਕਹਿੰਦਾ ਜਾਂ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਮੀਤ ਅਣਾ ਹੋ ਨਾ ਤੂੰ ਨਸ਼ੇ ਮਿਟੂ ਜਾਈਓ ਦੂਤ ਕਹਿੰਦੇ ਜਿੱਥੇ ਸਾਧ ਸੰਗਤ ਜਾਂਦੀ ਹੋਵੇ ਗੋਬਿੰਦ ਦਾ ਭਜਨ ਹੋਵੇ ਕੀਰਤਨ ਹੋਵੇ ਉੱਥੇ ਕਹਿੰਦੇ ਮੈਂ ਅਤੇ ਤੁਸੀਂ ਅਤੇ ਸਾਡੀ ਜੰਮਪੁਰੀ ਤਿੰਨੇ ਨਹੀਂ ਛੁੱਟੋਂਗੇ ਜੰਮਦੂਤ ਤੋਂ ਨੇੜੇ ਨਾ ਜਾਏ ਉਸ ਥਾਂ ਦੇ ਇਸ ਪ੍ਰਕਾਰ ਉਹਨੂੰ ਫਿਰ ਬਕੁੰਠ ਵਿੱਚ ਬਚਾ ਦਿੱਤਾ ਇੱਡੀ ਉੱਚੀ ਸਤਸੰਗਤ ਦੀ ਧੂੜ ਹੈ ਸੋ ਸੱਚੇ ਪਾਤਸ਼ਾਹ ਮੈਨੂੰ ਆਪਦੇ ਸਾਧ ਸੰਗਤ ਦੀ ਇਹ ਸੁੱਖ ਮੰਗਦੇ ਹਾਂ ਸਤਸੰਗਤ ਦੀ ਧੂੜ ਬਣਾਓ ਇੰਨੀ ਸਰਵਾ ਸਾਡੇ ਅੰਦਰ ਬਖਸ਼ੋ ਫਿਰ ਕਿਰਪਾ ਦੇ ਸਮੁੰਦਰ ਪਰਮੇਸ਼ਰ ਲਓ ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਅੰਮ੍ਰਿਤ ਰੂਪ ਸ਼ਬਦ ਦੀ ਵਿਚਾਰ ਸੰਗਤਾਂ ਨੂੰ ਸੁਣੀਏ ਹੁਣ ਜਿਵੇਂ ਪ੍ਰੋਗਰਾਮ ਹੈ ਸੰਗਤ ਦਾ ਉਹ ਸੰਗਤਾਂ ਹੋਰ ਪ੍ਰੋਗਰਾਮ ਜਿਸ ਤਰ੍ਹਾਂ ਕਰਨਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਜਨ ਕੇ ਚਰਨ ਵਸ ਜਾਨੀ ਧੂਰ ਦੇਹੁ ਕਿਰਪਾ ਨਿਰਧਰ ਨਾਨਕ ਕਹਿ ਸੁਖ ਇਹੀ ਵਾਹਿਗੁਰੂ ਜੀ ਕਾ ਖਾਲਸਾ।